आंदे ने ताकतवर दे सीने च दिल नहीं हुंदा, पत्थर हुंदा है। ते मैं जिहड़ी जगह ते खलोता ये दिल्ली दरवाज़ा है। दुल्ले भट्टी दे प्यो फरीद भट्टी नूं फांसी दे 42 साल बाद दुल्ले भट्टी नूं इस दरवाजे ते फांसी ला दी गई। राय अब्दुल्ला भट्टी उर्फ दुल्ला भट्टी दे वड्डे वडेरे तकरीबन 800 साल पहले जदों मुसलमान होए तो उन्होंने इलाके वाले उन्होंने मुखालफ हो गए। इस वजह तो वह हिंदुस्तान के इलाके बेकनीर तो हिजरत करके सांदलबार के इलाके के लागे दरियाए चनाब के कंढे तक आ पहुँचे। जदों ये दरियाए चनाब के कंढे के कोल पहुँचे तो उन्होंने वेख्या कि एक भेड़िया एक भेड़ दे बच्चे नूं खाण की कोशिश करता पै है ते वह भेड़ उस भेड़िए का मुकाबला करती पी है। उन्हें जदों ये वेख्या तो उन्हें इत्थे ही डेरे ला लै ये सोच के कि ये बहादुरां दी सरजमीन है। दुल्ले भट्टी नूं पंजाब दा रॉबन हुड भी आख्या जांदा है, जिहड़ा कि मेरे ख्याल च दुल्ले भट्टी दे नाल सरासर ज़्यादती है, क्योंकि जिहड़ा रॉबन हुड सी वह इंग्लैंड दे एक इलाके नॉटिंगम दे कोल एक जंगल च रहिंदा सी। ते उस टाइम जिहड़ा उत्थों दा कोई बादशाह सी या हुक्मरान सी उहने रॉबन हुड दी जमीन ते कब्ज़ा कर लिया। तो रॉबन हुड ने अपनी ये जमीन का कब्ज़ा छुड़ाने वास्ते तो बादशाह तो अपना बदला लैन वास्ते उनके खजाने नू लुटना शुरू करता। तो ये खजाना लुट के गरीबों के विच तकसीम करके ओम गरीबों का मसीहा बन गया। जदों के दुल्ले भट्टी ने आपदा बदला लैन वास्ते नहीं बल्कि पंजाब नू मुगलों तो मुगलों के तसल्लत तो आज़ाद कराने वास्ते ते गरीब किसानां ते जिहड़ा मुगलां ने लगान लाया सी या टैक्स लाया सी उन्दे तो आज़ादी वास्ते इन्हें मुगलां दे खिलाफ जंग लड़ी सी। ते दुल्ला भट्टी ये चाहता सी कि पंजाब ते हुक्मरान भी पंजाबी ही होण, ना कि कोई पास्यों आके होर बंदा हुक्मरानी करे। ते आजो हुण मैं तुहानूं लै के जाना दुल्ले भट्टी दी कबर ते जिहड़ी कि मियानी साहब लाहौर कब्रस्तान दे विच वाकिआ है। लोकेशन के मुताबक जिहड़ी है ना दुल्ले भट्टी की कवर इत्थे ही होनी चाहिए है। मियानी साहब कब्रस्तान आ गए हैं तो लोकेशन के मुताबक जिहड़ी है ना दुल्ले भट्टी शेर जवान की कवर इत्थे ही होनी चाहिए है। तो आजो जरा देखने दुल्ला भट्टी, हाँ ऐ सामने मियाँ मोहम्मद अब्दुल्ला उर्फ दुल्ला भट्टी पंजाब दा बहादुर ते शेर जवान पुत्र दुल्ला भट्टी। ये कवर है उस शेर दी, पंजाब दे शेर दी जिन्हें जुल्म दे अगे झुकन तो इनकार करता। आंदे ने जलालुद्दीन अकबर ने दुल्ले भट्टी नू दिल्ली गेट दे सामने फांसी ला दी ते उन्नू इत्थे मियानी साहब ते ऐ फुल जिहड़े ने मैं पूरे पंजाब दे पंजाबियों दी तरफों ते पाकिस्तान तो बाहर वसन वाले सारे पंजाबियों दी तरफों पंजाब दे ऐस दलेर ते शेर जवान दी कवर ते सारे पंजाबियों तरफों पा रहा। ये शेर जवान पंजाबियों वास्ते एक मछले राह भी है, क्योंकि इन्हें जलालुद्दीन अकबर दे अगे झुकन तो इनकार करता। पंजाब दे इस शेर दलेर दुल्ले भट्टी का तलक सांदलबार दे इलाके च सी, जिहड़ा कि हुण पिंडी भट्टियां दे नां तों मशहूर है। सांदल बार बार आंदे ने जंगल नूं ते सांदल दे बारे दो तीन रवायतां ने। कुछ लोग ये आंदे ने कि दुल्ले भट्टी दे दादे दा नां सांदल सी जिंदी वजह तों उहनूं सांदलबार कहा जांदा सी। एक होर रवायत ये आ कि उत्थे जिहड़े कबीले उस इलाके दे विच सन
उस कबीलिया के सरदार का नाम सांदल सी, जिंदी वजह तो उस इलाके सांदल बार आख्या जाता है। तीसरी रवायत यह आ कि उस जंगल दे विच एक बदमाश एक डाकू रहिंदा सी, उनका नाम सांदल है। यह तीन मुख्तलिफ रवायतां ने जिंदा जिथों का दुल्ले पट्टी का तलक है सांदल बार नाल। लेकिन जिहड़ी सब तो वड्डी रवायत यही है कि सांदल जिहड़ा है वह दुल्ले पट्टी का दादा सी, जिन्हें अकबरे आजम के खिलाफ आवाज़ बुलंद की सी। अकबरे आजम ने किसानां ते जिमीदारां ते लगान लाया, टैक्स लाया, जिंदे खिलाफ दुल्ले पट्टी दे दादे ने आवाज़ बुलंद की। अकबरे आजम ने उहदे दादे नू सांदल नू भी फांसी लवा दिता। तो दूजी एक सांदल दे बारे एक होर रवायत है जिहड़ी कि साढ़े सरहद तो पार मशरकी पंजाब दे विच आ कि जदों मुगले आजम बादशाह ने एक दीन इलाही दे नाम तो दीन बनाने की कोशिश की, जिंदे विच मुसलमान हिंदू ते सिखां दा एक जड़ा मिक्स किस्म दा दीन बनाने की कोशिश की, ते उनके खिलाफ सांदल ने आवाज़ उठाई। लेकिन यह जड़ी रवायत है जिहड़ी कि सरहद के दूसरे पासे आ, इन्नी कोई जिहड़ी है ना अहम नहीं, एडी कोई पाएदार नहीं हैगी, क्योंकि जिहड़ा मुगले आजम ने अकबरे आजम ने दीन दीने इलाही दे नाम तो बनाया वह तकरीबन 1580 दे लगभग उनकी रवायत मिलदियां ने, जदों के जिहड़ा सांदल बार है इस तो तकरीबन कोई 30-35 साल पहले इनू फांसी ला दिता गया सी। ते एक रवायत यह भी है कि सांदल जिहड़ा सी वह एक बड़ा वड्डा जिमीदार सी, ते उनका पुत्र यानी कि दुल्ले पट्टी का प्यो फरीद पट्टी यह भी एक बड़े वड्डे जिमीदार सन। तो इन्हां अकबर जलालुद्दीन अकबर ने जदों लगान या टैक्स लाया तो इन्हां उनके खिलाफ आवाज़ उठाई, तो एक तहरीक जिहड़ी है ना वह शुरू की। तो इन्दे इस तहरीक दे विच इस बगावत इनू बगावत समझदे होया जलालुद्दीन अकबर ने इन्हां नू सांदल पट्टी ते इन्दे बेटे फरीद पट्टी नू चबुरजी चौक च फांसी ला दी, तो इस तहरीक नू ख़त्म करन दी कोशिश की। ਇਹ ਲਾਹੌਰ ਦਾ ਮਸ਼ਹੂਰ ਚੌਕ ਚਬੁਰਜੀ ਚੌਕ ਹੈ ਜਿੱਥੇ ਦੁੱਲੇ ਪੱਟੀ ਦੇ ਪਿਓ ਫਰੀਦ ਪੱਟੀ ਨੂੰ 300 ਲੋਕਾਂ ਦੇ ਨਾਲ ਫਾਂਸੀ ਤੇ ਲਾ ਦਿੱਤਾ ਗਿਆ, ਕਿਉਂਕਿ ਉਸ ਦਿਨ ਅਕਬਰ ਬਾਦਸ਼ਾਹ ਨੇ 300 ਲੋਕਾਂ ਦੀ ਫਾਂਸੀ ਦੇ ਆਰਡਰ 'ਤੇ ਦਸਤਖਤ ਕੀਤੇ ਸਨ, ਜਿਹਦੇ ਵਿੱਚ ਦੁੱਲੇ ਪੱਟੀ ਦਾ ਪਿਓ ਫਰੀਦ ਪੱਟੀ ਵੀ ਸੀ। ਆਉਂਦੇ ਨੇ ਕਿ ਜਦੋਂ ਫਰੀਦ ਪੱਟੀ ਨੂੰ ਫਾਂਸੀ ਲਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਹਦੇ ਜਿਸਮ ਦੇ ਵਿੱਚ ਤੂੜੀ ਭਰ ਕੇ ਭੂਸਾ ਭਰ ਕੇ ਲਾਹੌਰ ਦੇ ਮੁਖਤਲਿਫ ਚੌਕ ਚੁਰਾਹਿਆਂ ਦੇ ਵਿੱਚ ਲਟਕਾਇਆ ਗਿਆ। ਇਹ ਇਸ ਵਜ੍ਹਾ ਤੋਂ ਅਕਬਰ ਬਾਦਸ਼ਾਹ ਨੇ ਕੀਤਾ ਤਾਂ ਕਿ ਲੋਕਾਂ ਦੇ ਵਿੱਚ ਇੱਕ ਖੌਫ ਅਤੇ ਡਰ ਪੈਦਾ ਕੀਤਾ ਜਾਏ, ਤਾਂ ਕਿ ਜਿਹੜੀ ਫਰੀਦ ਪੱਟੀ ਨੇ ਇੱਕ ਤਹਿਰੀਕ ਸ਼ੁਰੂ ਕੀਤੀ ਸੀ ਬਾਦਸ਼ਾਹ ਦੇ ਖਿਲਾਫ, ਉਸ ਨੂੰ ਦਬਾਇਆ ਜਾ ਸਕੇ। ਅਤੇ ਇਸ ਤੋਂ ਬਾਅਦ ਆਖਿਆ ਜਾਂਦਾ ਹੈ ਕਿ ਜਦੋਂ ਦੁੱਲੇ ਪੱਟੀ ਦੇ ਪਿਓ ਨੂੰ ਫਰੀਦ ਪੱਟੀ ਨੂੰ ਅਤੇ ਇਹਦੇ ਦਾਦੇ ਨੂੰ ਜਦੋਂ ਫਾਂਸੀ ਲਾਈ ਚਬੁਰਜੀ ਚੌਕ 'ਤੇ, ਅਤੇ ਉਦੋਂ ਇਹਦੀ ਜਿਹੜੀ ਦੁੱਲੇ ਪੱਟੀ ਦੀ ਵਾਲਦਾ ਹੈ ਜਿਹਦਾ ਨਾਮ ਮਾਈ ਲੱਦੀ ਸੀ ਉਹ ਉਮੀਦ ਨਾਲ ਸਨ, ਅਤੇ ਇਹ ਫਾਂਸੀ ਲਾਉਣ ਤੋਂ 4-5 ਮਹੀਨੇ ਬਾਅਦ ਦੁੱਲਾ ਪੱਟੀ ਜਿਹੜਾ ਹੈ ਉਹ ਪੈਦਾ ਹੋਇਆ। ਦੁੱਲੇ ਪੱਟੀ ਦੀ ਮਾਂ ਮਾਈ ਲੱਦੀ ਨੇ ਦੁੱਲੇ ਦੇ ਜਵਾਨ ਹੋਣ ਤੱਕ ਉਹਨੂੰ ਆਪਦੇ ਪਿਓ ਅਤੇ ਦਾਦੇ ਦੀ ਫਾਂਸੀ ਬਾਰੇ ਕਿਸੇ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ, ਤਾਂ ਕਿ ਉਹ ਵੀ ਜਲਾਲੋਦੀਨ ਅਕਬਰ ਜਿਹੜਾ ਕਿ ਉਹਨਾਂ ਦਾ ਦੁਸ਼ਮਣ ਹੈ ਉਹਦੇ ਖਿਲਾਫ ਕੋਈ ਜਿਹੜਾ ਇਹਨੂੰ ਨੁਕਸਾਨ ਨਾ ਪਹੁੰਚਾਏ। ਲੇਕਿਨ ਜਦੋਂ ਜਵਾਨ ਹੋ ਕੇ ਦੁੱਲਾ ਪੱਟੀ ਆਪਦੇ ਇਲਾਕੇ ਸਾਂਦਲ ਬਾਰ 'ਚ ਗਿਆ ਅਤੇ ਉਹਨੂੰ ਇਸ ਹਕੀਕਤ ਬਾਰੇ ਸਾਰਾ ਪਤਾ ਲੱਗ ਗਿਆ, ਲੋਕਾਂ ਨੇ ਉਹਨੂੰ ਸਾਰਾ ਕੁਝ ਦੱਸਦਾ ਕਿ ਜਲਾਲੋਦੀਨ ਅਕਬਰ ਨੇ ਕਿਸ ਤਰ੍ਹਾਂ ਇਹਨਾਂ ਦੇ ਖਾਨਦਾਨ ਦੇ ਨਾਲ ਜ਼ੁਲਮ ਕੀਤਾ ਹੈ। ਅਤੇ ਉਸ ਤੋਂ ਬਾਅਦ ਦੁੱਲੇ ਪੱਟੀ ਨੇ ਵੀ ਉਹ ਜਿਹੜੀ ਤਹਿਰੀਕ ਦੁੱਲੇ ਪੱਟੀ ਦੇ ਪਿਓ ਨੇ ਫਰੀਦ ਪੱਟੀ ਨੇ ਸ਼ੁਰੂ ਕੀਤੀ ਸੀ ਉਹਨੂੰ ਦੁਬਾਰਾ ਸ਼ੁਰੂ ਕਰਤਾ।
ਤੇ ਜਲਾਲੋਦੀਨ ਅਕਬਰ ਜਿਹੜਾ ਬਾਦਸ਼ਾਹ ਸੀ ਉਹ ਦੁੱਲੇ ਪੱਟੀ ਦੇ ਵੀ ਖਿਲਾਫ ਹੋ ਗਿਆ। ਕੁਛ ਰਵਾਇਤਾਂ ਦੇ ਵਿੱਚ ਆਉਂਦਾ ਹੈ ਕਿ ਦੁੱਲਾ ਪੱਟੀ ਜਿਹੜਾ ਹੈ ਉਹਨੂੰ ਜਲਾਲੋਦੀਨ ਅਕਬਰ ਨੇ 2-3 ਦਫਾ ਫੜ ਕੇ ਆਪਦੇ ਦਰਬਾਰ 'ਚ ਲਿਆਂਦਾ, ਲੇਕਿਨ ਉਹ ਜਦੋਂ ਫੜ ਕੇ ਲਿਆਉਂਦੇ ਸਨ ਤੇ ਉਹ ਦੁੱਲੇ ਪੱਟੀ ਦੇ ਨਾਲ ਮਜ਼ਾਕਰਾਤ ਜਿਹੜੀ ਵੀ ਗੱਲਬਾਤ ਹੁੰਦੀ ਸੀ ਜਿਹੜਾ ਜਲਾਲੋਦੀਨ ਅਕਬਰ ਆਉਂਦਾ ਸੀ ਉਹ ਉਹਨੂੰ ਮੰਨ ਲੈਂਦਾ ਸੀ ਅਤੇ ਵਾਪਸ ਜਾ ਕੇ ਉਹ ਫਿਰ ਮੁੱਕਰ ਜਾਂਦਾ ਸੀ। ਇੱਕ ਕਿੱਸਾ ਇੰਝ ਵੀ ਸੁਣਾਇਆ ਜਾਂਦਾ ਹੈ ਕਿ ਇੱਕ ਦਫਾ ਜਲਾਲੋਦੀਨ ਅਕਬਰ ਸ਼ਿਕਾਰ ਕਰਦਿਆਂ ਕਰਦਿਆਂ ਸਾਂਦਲਬਾਰ ਦੇ ਇਲਾਕੇ 'ਚ ਆ ਗਿਆ। ਜਦੋਂ ਸਾਂਦਲਬਾਰ ਦੇ ਇਲਾਕੇ 'ਚ ਗਿਆ ਤੇ ਪੱਟੀ ਨੇ ਜਲਾਲੋਦੀਨ ਅਕਬਰ ਨੂੰ ਫੜ ਲਿਆ ਅਤੇ ਜਲਾਲੋਦੀਨ ਅਕਬਰ ਨੇ ਕਿਹਾ ਕਿ ਮੈਂ ਤਾਂ ਉਹਨਾਂ ਦੇ ਮੱਲ ਦਾ ਭੰਡ ਹਾਂ, ਅਤੇ ਨਾਲ ਹੀ ਉਹਨੇ ਨਾਅਰੇ ਲਾਉਣੇ ਸ਼ੁਰੂ ਕਰਤੇ, ਖੁਸ਼ ਰੱਖੇ, ਲੱਖ ਲੱਖ ਵਧਾਈਆਂ ਹੋਣ, ਬਾਦਸ਼ਾਹੀਆਂ ਕੈਮ, ਇਹ ਨਾਅਰੇ ਲਾਉਣੇ ਸ਼ੁਰੂ ਕਰਤੇ। ਅਤੇ ਆਂਦੇ ਨੇ ਕੁਛ ਰਵਾਇਤਾਂ ਨੇ ਕਿ ਦੁੱਲੇ ਪੱਟੀ ਨੂੰ ਪਤਾ ਲੱਗ ਗਿਆ ਸੀ ਕਿ ਇਹ ਜਲਾਲੋਦੀਨ ਅਕਬਰ ਹੈ, ਲੇਕਿਨ ਜਦੋਂ ਉਹਨੇ ਆਪਣੇ ਆਪ ਨੂੰ ਭੰਡ ਜ਼ਾਹਰ ਕੀਤਾ ਅਤੇ ਉਹਨੇ ਉਹਨੂੰ ਹੱਸ ਕੇ ਛੱਡਤਾ ਕਿ ਇਹਦੇ ਵਾਸਤੇ ਇੰਨਾ ਹੀ ਬੜਾ ਹੈ ਕਿ ਬਾਦਸ਼ਾਹ ਹੋ ਕੇ ਮੇਰੇ ਸਾਹਮਣੇ ਇੱਕ ਭੰਡ ਬਣ ਗਿਆ। ਅਤੇ ਇੱਕ ਰਵਾਇਤ ਦੇ ਵਿੱਚ ਇਹ ਹੈਗਾ ਹੈ ਕਿ ਜਲਾਲੋਦੀਨ ਅਕਬਰ ਨੇ ਇੱਕ ਦਰਵਾਜ਼ਾ ਬਣਾਇਆ ਸੀ ਜਿੱਥੋਂ ਹਰ ਕੋਈ ਬੰਦਾ ਚੁੱਕ ਕੇ ਗੁਜ਼ਰਦਾ ਸੀ, ਅਤੇ ਉੱਥੇ ਦੁੱਲੇ ਪੱਟੀ ਨੂੰ ਜਿਹੜਾ ਫੜ ਕੇ ਲਿਆਂਦਾ ਗਿਆ ਅਤੇ ਦੁੱਲਾ ਪੱਟੀ ਉੱਥੋਂ ਇਸ ਤਰੀਕੇ ਨਾਲ ਗੁਜ਼ਰਿਆ ਕਿ ਉਹਨੇ ਪਹਿਲਾਂ ਆਪਣਾ ਥੱਲੇ ਵਾਲਾ ਧੜ ਯਾਨੀ ਕਿ ਉਹਨੇ ਆਪਣਾ ਸਿਰ ਜਿਹੜਾ ਹੈ ਉਹ ਨਹੀਂ ਚੁੱਕਣ ਦਿੱਤਾ। ਅਤੇ ਕੁਛ ਇਹ ਵੀ ਦੱਸਿਆ ਜਾਂਦਾ ਹੈ ਕਿ ਜਲਾਲੋਦੀਨ ਅਕਬਰ ਕੋਲ ਜਿਹੜਾ ਬੰਦਾ ਪੇਸ਼ ਹੁੰਦਾ ਸੀ ਉਹਨੂੰ ਇੱਕ ਪਹਿਲਾਂ ਤਨਜ਼ੀਮੀ ਸਜਦਾ ਯਾਨੀ ਕਿ ਇੱਕ ਵਾਰੀ ਝੁਕਣਾ ਪੈਂਦਾ ਸੀ, ਅਤੇ ਦੁੱਲੇ ਪੱਟੀ ਨੇ ਉਹ ਆਪਣੇ ਆਪ ਨੂੰ ਉਹਦੇ ਅੱਗੇ ਝੁਕਣ ਤੋਂ ਜਿਹੜਾ ਹੈ ਨਾ ਇਨਕਾਰ ਕਰਤਾ। ਰਵਾਇਤ ਦੇ ਵਿੱਚ ਇਹ ਆ ਕਿ ਜਦੋਂ ਜਲਾਲੋਦੀਨ ਅਕਬਰ ਦੁੱਲੇ ਪੱਟੀ ਨੂੰ ਫੜ ਕੇ ਲਿਆਉਂਦਾ ਸੀ ਅਤੇ ਦੁੱਲੇ ਪੱਟੀ ਨਾਲ ਗੱਲਬਾਤ ਕਰਦਾ ਸੀ ਕਿ ਜਿਹੜੀ ਉਹਨੇ ਕਿਸਾਨਾਂ ਦੀ ਤਹਿਰੀਰ ਸ਼ੁਰੂ ਕੀਤੀ ਉਹਦੇ ਤੋਂ ਪਿੱਛਾ ਹਟ ਜਾਏ, ਅਤੇ ਦੁੱਲਾ ਪੱਟੀ ਉਹਦੇ ਸਾਹਮਣੇ ਉਹਦੀਆਂ ਜਿਹੜੀਆਂ ਗੱਲਾਂ ਮੰਨ ਕੇ ਅਤੇ ਉਹਨੂੰ ਛੱਡਦਾ ਸੀ, ਵਾਪਸ ਚਲਾ ਜਾਂਦਾ ਸੀ, ਲੇਕਿਨ ਜਦੋਂ ਵਾਪਸ ਜਾਂਦਾ ਸੀ ਫਿਰ ਮੁੱਕਰ ਜਾਂਦਾ ਸੀ। ਅਤੇ ਜਲਾਲੋਦੀਨ ਅਕਬਰ ਨੇ ਇੱਕ ਸਿਆਣੇ ਵਜ਼ੀਰ ਦੇ ਨਾਲ ਮਸ਼ਵਰਾ ਕੀਤਾ ਕਿ ਕੀ ਵਜ੍ਹਾ ਹੈ ਕਿ ਦੁੱਲਾ ਪੱਟੀ ਮੇਰੇ ਸਾਹਮਣੇ ਆ ਕੇ ਜਿਹੜਾ ਹੈ ਉਹ ਮੇਰੀਆਂ ਗੱਲਾਂ ਮੰਨ ਲੈਂਦਾ ਅਤੇ ਵਾਪਸ ਜਦੋਂ ਸਾਂਦਲਬਾਰ ਦੇ ਇਲਾਕੇ ਜਾਂਦਾ ਉੱਥੇ ਜਾ ਕੇ ਉਹ ਮੁੱਕਰ ਜਾਂਦਾ। ਉਹਨੇ ਸੋਚ ਵਿਚਾਰ ਤੋਂ ਬਾਅਦ ਇਹ ਦੱਸਿਆ ਕਿ ਉੱਥੋਂ ਦੀ ਮਿੱਟੀ ਲਿਆਏ, ਉੱਥੋਂ ਦੀ ਮਿੱਟੀ ਲਿਆਂਦੀ ਗਈ, ਉਹ ਲਿਆ ਕੇ ਅਤੇ ਦਰਬਾਰ ਦੇ ਵਿੱਚ ਰੱਖੀ ਗਈ ਅਤੇ ਫਿਰ ਦੁੱਲੇ ਪੱਟੀ ਨੂੰ ਫੜ ਕੇ ਉਸ ਮਿੱਟੀ 'ਤੇ ਖੜ੍ਹਾ ਕੀਤਾ ਗਿਆ। ਅਤੇ ਜਦੋਂ ਫਿਰ ਉਹਦੇ ਮਿੱਟੀ 'ਤੇ ਖੜ੍ਹਾ ਕਰਕੇ ਇਹਨੂੰ ਪੁੱਛਿਆ ਗਿਆ ਦੁੱਲੇ ਪੱਟੀ ਨੂੰ, ਤਾਂ ਇਹਨੇ ਸਾਰੀਆਂ ਜਿਹੜੀਆਂ ਸ਼ਰਤਾਂ ਨੇ ਉਹ ਮੰਨਣ ਤੋਂ ਇਨਕਾਰ ਕਰਤਾ। ਜੋ ਸਾਰੀਆਂ ਸ਼ਰਤਾਂ ਮੰਨਣ ਤੋਂ ਇਨਕਾਰ ਕਰਤਾ ਅਤੇ ਦੁੱਲੇ ਜਲਾਲੋਦੀਨ ਅਕਬਰ ਨੇ ਦੁੱਲੇ ਪੱਟੀ ਨੂੰ ਫਾਂਸੀ ਦਾ ਆਰਡਰ ਦੇ ਦਿੱਤਾ। ਅਤੇ ਹੁਣ ਮੈਂ ਤੁਹਾਨੂੰ ਉਹ ਵੀ ਜਗ੍ਹਾ ਵਿਖਾਵਾਂਗਾ ਦਿੱਲੀ ਗੇਟ ਜਿੱਥੇ ਇਹਨੂੰ ਦੁੱਲੇ ਪੱਟੀ ਨੂੰ ਫਾਂਸੀ ਦਿੱਤੀ ਗਈ ਸੀ ਅਤੇ ਉਹਨੂੰ 3 ਦਿਨ ਉੱਥੇ ਲਟਕਾਈ ਰੱਖਿਆ ਸੀ ਅਤੇ ਉਹਦੀ ਲਾਸ਼ ਦੀ ਬੇਹੁਰਮਤੀ ਕੀਤੀ ਸੀ। ਆਂਦੇ ਨੇ ਤਾਕਤਵਰ ਦੇ ਸੀਨੇ 'ਚ ਦਿਲ ਨਹੀਂ ਹੁੰਦਾ, ਪੱਥਰ ਹੁੰਦਾ ਹੈ। ਫਰੀਦ ਪੱਟੀ ਜਿਹੜਾ ਦੁੱਲੇ ਪੱਟੀ ਦਾ ਪਿਓ ਸੀ ਉਹਦੀ ਫਾਂਸੀ ਤੋਂ 42 ਸਾਲ ਬਾਅਦ ਐਸੇ ਗੇਟ 'ਤੇ ਦਿੱਲੀ ਦਰਵਾਜ਼ੇ ਅੱਗੇ ਦੁੱਲੇ ਪੱਟੀ ਨੂੰ ਵੀ ਫਾਂਸੀ ਲਾ ਦਿੱਤੀ ਗਈ ਅਤੇ ਉਹਦੀ ਲਾਸ਼ ਨੂੰ 3 ਦਿਨ ਇੱਥੇ ਟੰਗੀ ਰੱਖਿਆ ਅਤੇ ਉਹਦੀ ਲਾਸ਼ ਦੀ ਬੇਰਹਿਮਤੀ ਕੀਤੀ ਗਈ ਅਤੇ ਉਹਦੀ ਲਾਸ਼ ਨੂੰ ਜਿਹੜਾ ਇੱਥੇ ਟੰਗ ਕੇ ਤੀਰਾਂ ਦੇ ਨਾਲ ਛਲੀ ਕੀਤਾ ਗਿਆ। ਇਹ ਉਹ ਦਿੱਲੀ ਦਰਵਾਜ਼ਾ ਹੈ ਜਿੱਥੇ ਦੁੱਲੇ ਪੱਟੀ ਨੂੰ ਫਾਂਸੀ ਦਿੱਤੀ ਗਈ ਸੀ। ਅੱਜ ਦਾ ਵੀਲੋਗ ਇੰਨਾ ਹੀ ਅਤੇ ਮੇਰਾ ਇੱਕ ਵਾਰੀ ਫਿਰ ਸਲਾਮ ਇਸ ਸ਼ੇਰ ਅਤੇ ਦਲੇਰ ਅਤੇ ਸਾਡੇ ਪੰਜਾਬੀਆਂ ਦੀ ਸ਼ਾਨ, ਸਾਡੇ ਪੰਜਾਬ ਦਾ ਸ਼ੇਰ ਦੁੱਲਾ ਪੱਟੀ ਵਾਸਤੇ।